साढ़े नाल ने CPIM के सूबा सकत्र सरदार सुखविंदर सिंह सेखों करदे उन्होंने नाल गलबात। सर जिहड़ी अजक राशन वंड का चल रहा प्रोग्राम एक किन्ने लोगों तक सही पहुँच रहा कि नहीं पहुँच रहा ये बारे तुम की कहोगे? देखो इस संबंध CPIM की यह समझदारी है कि जिहड़ा राशन वंडन का सवाल है एक तो उन्हें राजनीतिकरण नहीं होना चाहिए। राजनीति तो उपर उठ के जिहड़े लोड़वंद ने और ना ही इनू कार्डा नाल जोड़न का सवाल आ, नीले पीले जब APL कार्डा नाल नहीं जोड़िया जा सकता क्योंकि लॉकडाउन तुरंत होने दे नाल लोकां दा रुजगार खुस गया, काम कोई नहीं रहा है। जिन्ने लोड़वंद ने अज इस संकट की घड़ी च उन्हां सारयां नूं राशन मिलना चाहिए। राशन का मतलब ये नहीं है भी तुसी 10 किलो कणक 2 किलो दाल ते 2 किलो चीनी दे दिओ, घट्टो घट राशन 35 किलो मिलना चाहिए सारे उन्हां लोड़वंद लोकां नूं। ते इहदी असैसमेंट सरकार नूं केंद्र दी नूं भी सूबाई सरकार नूं पहला करनी चाहिए सी। इस संबंध च सब तो बेस्ट जिहड़ा प्रबंध केरला दी सरकार ने किया 3535 किलो अनाज आ जिहड़ा वो सारे लोड़वंद लोगों नूं वंडिया जा रहा। इस तरह 35 किलो अनाज 17 जरूरी चीज़ां नाल जिवें केरला दी सरकार ने किया वो सारयां नूं ही वंडना चाहिए बिना किसी वितकरे तो। लोगों नूं सड़कां तो आने लई जां जिहड़े लोग लेहड़ियां कढ रहे ने ये चंगा नहीं लगता। सरकार ने केंद्र और पंजाब सरकार ने जिहड़े वादे किए लॉकडाउन करदे हैं भी असीं कोई तकलीफ नहीं आउण देंगे लोगों नूं, वो सरकार नूं पूरे करने चाहिए ने हकीकी रूप विच। हकीकत विच तद ही होणगे जे सरकार कोले उन्ना अपना ढांचा होएगा। मैं ये समझदा सरकार कोले ना इन्नी तैयारी सी ना ये ढांचा सी, इस वास्ते अज लोगों नूं इन्हां मुसीबतां दा सामना करना पै रहा। जे राशन नहीं दिता गया तो लोग भुखमरी दे नाल बहुत परेशानी का सामना करना पै रहा उन्हां नूं, तो लोगों दी भुख दे नाल वड्डे पद्धर ते बीमारियां चुंबड़ सकदियां ते मौतां हो सकदियां ने। इहदे लई केंद्र ते सूबाई सरकार ही जिम्मेवार है जिन्हां ने इस महामारी दे अंदर जिहड़ी त्रासदी आ करोना दी इहदे नाल निजिठण वास्ते जिन्ने ठोस उपराले करने चाहिए सी, जिन्नी ठोस नीति अख्तियार करनी चाहिए सी, वो उपराले ते नीति दोवां सरकारां ने नहीं कीती और एक दूजे दे उत्ते इल्जाम तरासी हो रही है। जिहड़े केंद्र च राज करन वाले ने उन्हां वल्लों इत्थे इल्जाम तरासी हो रही है भी असीं तां सारा कुछ भेजता। पंजाब दा मुख्यमंत्री कह रहा सर मैनूं मिलिया कुछ नहीं है। मेरा ये कहना है कोई सूबाई सरकार अपने तौर दे उत्ते सारे देश विच समर्थ नहीं है इस करोना वायरस दे महामारी दे दौरान अपने तौर ते कोई सूबाई सरकार लड़ सके। केंद्र सरकार दे कोले वसीले हुंदे ने, केंद्र सरकार नूं उन्हां वसीलियां दी ठीक वरतों करदा होया लोकां सारे सूबाई जिहड़ियां सरकारां ने वह भी बिना किसी वितकरे तो, सरकार कोई वितकरा ना करे भी ये किहदी सरकार है किहदी नहीं, बिना राजनीतिक वितकरे तो सारिया सूबाई सरकारां नूं आर्थिक पैकेज देना चाहिए। मैं आर्थिक पैकेज की मंग सर्व पार्टी मीटिंग च भी कहा सी, जिहड़े केंद्र च राज करदे आ जिहड़े भाईवाल भी ने उन्हां नूं भी कहा सी, अकाली दल वालियां नूं भी भाजपा वालियां नूं भी तुसीं बेनती करो केंद्र सरकार आर्थिक पैकेज देवे तां कि इस महामारी का असीं मुकाबला कर सकीए। और दूसरा जिहड़ा सवाल टेस्टिंग जिहड़ियां किटां ने अज कैप्टन अमरिंदर सिंह ने फिर उही गल दोहराई है, मैं भी ये गल कही आ 10,000 किटां मिलियां ने, 1 लख मंगी सी, 1 लख दे नाल मतलब 1 करोड़ बंदे का कहिंदे आ भी टेस्ट हो सकता सी, पर अजे आई 10,000 आ, किन्ने लोगों नूं मतलब अजे टेस्टिंग तो बाहर की गल आ। सारे देश में 6 लख किट आई आ, 137 करोड़ की वाधी आ,
6 ਲੱਖ ਕਿੱਟ ਨਾਲ 6 ਕਰੋੜ ਲੋਕਾਂ ਦਾ ਹੀ ਟੈਸਟਿੰਗ ਹੋ ਸਕਦੀ ਹੈ। ਇਸ ਕਰਕੇ ਟੈਸਟਿੰਗ ਜਿਹੜੀ ਹੈ ਉਹ ਪ੍ਰਣਾਲੀ ਨੂੰ ਤੇਜ਼ ਕਰਨ ਦਾ ਸਵਾਲ ਆ, ਇਕੁਪਮੈਂਟ ਦਾ ਸਵਾਲ ਆ, ਮੈਡੀਸਨ ਦਾ ਸਵਾਲ ਆ, ਔਰ ਲੋਕਾਂ ਨੂੰ ਜਾਗਰਤ ਕਰਨ ਦਾ ਸਵਾਲ ਆ, ਨਾ ਕਿ ਕਰੋਨਾ ਦੇ ਪੈਨਿਕ ਕ੍ਰੀਏਟ ਕਰਕੇ ਮਤਲਬ ਲੋਕਾਂ ਦੇ ਵਿੱਚ ਸਹਿਮ ਨਹੀਂ ਪੈਦਾ ਕਰਨਾ ਚਾਹੀਦਾ। ਸਹਿਮ ਦੇ ਨਾਲ ਲੋਕ ਦਿਮਾਗੀ ਤੌਰ ਦੇ ਉੱਤੇ ਇਸ ਬਿਮਾਰੀ ਨਾਲ ਲੜਨ ਤੋਂ ਕੰਨੇ ਕਤਰਾਉਣ ਲੱਗ ਜਾਣਗੇ। ਬਿਮਾਰੀ ਆ ਜਿਹੜੀ ਇਹ ਕੋਈ ਮਤਲਬ ਐਸੀ ਨਹੀਂ ਹੈ ਵੀ ਜਿਹਦੇ ਨਾਲ ਫਾਈਟ ਆਊਟ ਨਹੀਂ ਕਰਿਆ ਜਾ ਸਕਦਾ। ਇਹ 'ਚ ਸਭ ਤੋਂ ਵੱਡਾ ਸਵਾਲ ਐਜੂਕੇਸ਼ਨ ਦਾ ਹੈ, ਅਵੇਅਰਨੈਸ ਦਾ ਸਵਾਲ ਆ, ਲੋਕਾਂ ਨੂੰ ਜਾਗਰਤ ਕਰਨ ਦਾ ਸਵਾਲ ਆ, ਲੋਕਾਂ ਨੂੰ ਨਾਲ ਲੈ ਕੇ ਜਾਗਰਤ ਕਰਕੇ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਉੱਤੇ ਅਸੀਂ ਕਾਬੂ ਪਾ ਸਕਦੇ ਹਾਂ। ਪਰ ਜੇ ਕੇਂਦਰ ਅਤੇ ਸੂਬਾਈ ਸਰਕਾਰ ਇਸ ਲਈ ਸੰਜੀਦਾ ਆਪਣਾ ਰੋਲ ਅਦਾ ਕਰਨ। ਅਗਲਾ ਜਿਹੜਾ ਕੁਸ਼ਚਨ ਹੈ, ਇਸ ਮਹਾਂਮਾਰੀ ਨੂੰ ਕੌਮੀ ਆਫ਼ਤ ਤਾਂ ਐਲਾਨ ਦਿੱਤਾ ਗਿਆ ਕੇਂਦਰ ਸਰਕਾਰ ਵੱਲੋਂ। ਜੇ ਕੌਮੀ ਆਫ਼ਤ ਐਲਾਨਿਆ ਗਿਆ ਤਾਂ ਲਾਜ਼ਮੀ ਤੌਰ ਦੇ ਉੱਤੇ ਜਿਹੜੇ ਕਰੋਨਾ ਵਾਇਰਸ ਨਾਲ ਪੀੜਿਤ ਮਰੀਜ਼ ਨੇ ਉਹਨਾਂ ਸਾਰਿਆਂ ਦਾ ਇਲਾਜ ਉਸ ਕੌਮੀ ਆਫ਼ਤ ਪੀੜਿਤ ਦੌਰਾਨ ਜਿਹੜਾ ਫੰਡ ਰੇਜ ਕੀਤਾ ਉਹਦੇ 'ਚ ਸਾਰੇ ਲੋਕਾਂ ਦਾ ਇਲਾਜ ਮੁਫ਼ਤ ਅਤੇ ਲਾਜ਼ਮੀ ਹੋਣਾ ਚਾਹੀਦਾ, ਟੈਸਟਿੰਗ ਹੋਣਾ ਚਾਹੀਦਾ। ਜਿਹੜਾ ਪੋਜ਼ਿਟਿਵ ਪਾਇਆ ਜਾਂਦਾ ਤਾਂ ਉਹਨਾਂ ਦਾ ਇਲਾਜ ਚਾਹੇ ਉਹ ਸਰਕਾਰੀ ਹੋਸਪਿਟਲ ਕਰਨ ਚਾਹੇ ਪ੍ਰਾਈਵੇਟ ਹੋਸਪਿਟਲਾਂ 'ਚ ਹੋਵੇ, ਉਹ ਸਾਰੇ ਦਾ ਖਰਚਾ ਕੇਂਦਰ ਅਤੇ ਸੂਬਾਈ ਸਰਕਾਰ ਨੂੰ ਸਹਿਣ ਕਰਨਾ ਚਾਹੀਦਾ। ਹੁਣ ਇੱਕ ਘਟਨਾ ਜਿਹੜੀ ਇੱਥੇ CMC ਲੁਧਿਆਣੇ ਵਾਪਰੀ ਆ, ਇੱਕ ਬਿਰਧ ਬਜ਼ੁਰਗ ਮਾਈ ਦਾਖਲ ਹੋਈ, ਜਲੰਧਰ ਨਾਲ ਸੰਬੰਧਿਤ ਸੀ, ਅਤੇ ਉਹਦਾ ਬਿੱਲ 7 ਲੱਖ ਦੇ ਕਰੀਬ ਬਣਾ ਦਿੱਤਾ। ਬਿੱਲ ਦੇਣ ਜੋਗਾ ਪਰਿਵਾਰ ਨਹੀਂ ਹੈ। ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੇ ਪੱਲਾ ਝਾੜ ਦਿੱਤਾ ਵੀ ਜਿਹੜੇ ਪ੍ਰਾਈਵੇਟ ਹਸਪਤਾਲਾਂ 'ਚੋਂ ਇਲਾਜ ਕਰਾਉਣਗੇ ਮਰੀਜ਼, ਉਹ ਖਰਚਾ ਆਪਣੇ ਕੋਲੋਂ ਪੇ ਕਰਨਗੇ, ਸਰਕਾਰ ਪੇ ਨਹੀਂ ਕਰੂਗੀ। ਇਹ ਗੱਲ ਮੈਂ ਸਰਵ ਪਾਰਟੀ ਮੀਟਿੰਗ ਸਮੇਂ ਵੀ ਕਈ ਮੁੱਖ ਮੰਤਰੀ ਨੂੰ, ਸਾਰੀਆਂ ਪਾਰਟੀਆਂ ਨੂੰ, ਵੀ ਜਿੰਨੇ ਪ੍ਰਾਈਵੇਟ ਹੋਸਪਿਟਲ ਨੇ ਇਹ ਸਾਰੇ ਚੈਰੀਟੇਬਲ ਨੇ, ਚੈਰਿਟੀ ਦੇ ਅੰਦਰ ਇਹ ਰਜਿਸਟਰਡ ਹੋਏ ਨੇ ਹੋਸਪਿਟਲ, ਚਾਹੇ CMC ਆ, ਚਾਹੇ DMC ਆ, ਚਾਹੇ ਹੋਰ ਵੱਡੇ ਹੋਸਪਿਟਲ ਨੇ, ਲਗਭਗ ਹੁਣ ਉਹ ਕਾਰਪੋਰੇਟ ਲੈਵਲ ਦੇ ਹੋਸਪਿਟਲ ਬਣ ਚੁੱਕੇ ਆ ਸਾਰੇ ਦੇਸ਼ ਦੇ ਵਿੱਚ, ਚਾਹੇ ਅਪੋਲੋ ਆ ਜਾਂ ਕੋਈ ਹੋਰ ਕਿੰਨੇ ਹੋਸਪਿਟਲ ਨੇ, ਚਾਹੇ ਜਿਹੜੇ ਆ ਹਾਰਟ ਸੈਂਟਰ ਕਿੰਨੇ ਚੱਲ ਰਹੇ ਨੇ। ਉਹਨਾਂ ਸਾਰੇ ਹਸਪਤਾਲਾਂ ਨੂੰ ਸਰਕਾਰ ਨੋਟੀਫਿਕੇਸ਼ਨ ਕਰਕੇ ਆਪਣੇ ਅੰਡਰ ਲਵੇ ਜਿੰਨਾ ਚਿਰ ਕਰੋਨਾ ਵਾਇਰਸ ਮਹਾਂਮਾਰੀ ਦਾ ਇੱਥੇ ਖਤਰਾ ਮੰਡਰਾ ਰਿਹਾ, ਜਿੰਨਾ ਚਿਰ ਇਹ ਤੋਂ ਅਸੀਂ ਪਾਰ ਨਹੀਂ ਬੋਲਦੇ। ਸਾਰੇ ਹਸਪਤਾਲਾਂ ਦੇ ਵਿੱਚ ਸਰਕਾਰ ਡਾਇਰੈਕਟ ਤੌਰ 'ਤੇ ਇਲਾਜ ਜਿਹੜਾ ਮੁਫ਼ਤ ਦੀ ਗਰੰਟੀ ਕਰਨੀ ਚਾਹੀਦੀ ਆ, ਨਹੀਂ ਤਾਂ ਲੋਕ ਅਜਾਈਂ ਮੌਤ ਦੇ ਮੂੰਹ ਚਲੇ ਜਾਣਗੇ, ਲੱਖਾਂ ਰੁਪਈਆ ਕੋਈ ਨਹੀਂ ਦੇ ਸਕਦਾ। ਔਰ ਦੂਸਰਾ ਇਹਦੇ ਨਾਲ ਸਵਾਲ ਜੁੜਿਆ, ਕੇਂਦਰ ਸਰਕਾਰ ਨੇ ਇੱਕ ਹੋਰ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਉਹਦਾ ਮਤਲਬ ਇਹ ਆ ਵੀ ਜਿਹੜੇ ਪ੍ਰਾਈਵੇਟ ਹੋਸਪਿਟਲ ਨੇ, ਜਿਹੜੇ ਕਾਰਪੋਰੇਟ ਲੈਵਲ ਦੇ ਮਤਲਬ ਇਹ ਹੋਸਪਿਟਲ ਚੱਲ ਰਹੇ ਨੇ, ਉਹ OPD ਵੀ ਦੁੱਗਣਾ ਰੇਟ ਕਰ ਦਿੱਤਾ। ਤਾਂ ਹੁਣ ਉਹਨਾਂ ਦੇ ਉੱਤੇ ਇਹ ਕਹਿ ਦਿੱਤਾ, ਅਸਲ 'ਚ ਇਹ ਆ ਵੀ ਉਹ ਬਿੱਲ ਬਣਨੇ ਨੇ, ਅਗਰਾਹੀ ਹੋਣੀ ਆ, ਲੋਕਾਂ ਤੋਂ ਬਿੱਲ ਦਿੱਤੇ ਨਹੀਂ ਜਾਣੇ, ਛੁੱਟੀ ਨਹੀਂ ਦਵਾਈ ਜਾਣੀ, ਇਹ ਸਮੱਸਿਆ ਆਉਣੀ ਆ ਆਉਣ ਵਾਲੇ ਦਿਨਾਂ 'ਚ। ਉਹ ਜਿਹੜਾ ਆਰਡੀਨੈਂਸ ਜਾਰੀ ਕੀਤਾ ਉਹ ਇੱਕ ਤਰਫਾ ਹੈ, ਉਹ ਠੀਕ ਨਹੀਂ ਹੈ। ਜਿਹੜਾ ਆਰਡੀਨੈਂਸ ਆ, ਮੈਂ ਉਹਦੇ 'ਤੇ ਬਿਆਨ ਵੀ ਕੱਲ੍ਹ ਦਿੱਤਾ, ਅੱਜ ਛਪਿਆ ਸਾਰੇ ਅਖਬਾਰਾਂ 'ਚ। ਉਹਦੇ ਲਈ ਜੇ ਮਰੀਜ਼ ਨੂੰ ਠੀਕ ਵਰਤਾਓ ਨਹੀਂ ਕਰਦੇ ਡਾਕਟਰ, ਸਰ ਉਹ ਡਾਕਟਰੀ ਅਮਲਾ ਫੈਲਾ ਨਹੀਂ ਵਰਤਾਓ ਕਰਦਾ ਠੀਕ, ਤਾਂ ਫਿਰ ਡਾਕਟਰਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਇਸ ਆਰਡੀਨੈਂਸ ਦੀ ਜ਼ਰੂਰਤ ਨਹੀਂ ਸੀ, ਲੋਕਾਂ ਨੂੰ ਪਹਿਲੇ ਕਰੋਨਾ ਵਾਇਰਸ ਨਾਲ ਬਹੁਤ ਡਰਾ ਚੁੱਕੀ ਆ ਸਰਕਾਰਾਂ, ਕੇਂਦਰ ਦੀ ਸਰਕਾਰ ਵੀ ਸੂਬਾਈ ਵੀ, ਅਤੇ ਹੋਰ ਮਤਲਬ ਇਹ ਜੇ ਮਤਲਬ ਜਿਹੜੇ ਆਰਡੀਨੈਂਸ ਜਾਰੀ ਕਰਕੇ ਲੋਕਾਂ ਨੂੰ ਡਰਾਉਣਾ, ਅਤੇ ਲੋਕਾਂ ਦੇ ਜਮਹੂਰੀ ਹੱਕ ਹਕੂਕ ਆ ਜਿਹੜੇ, ਉਸ ਨੂੰ ਇਹ ਕਤਲ ਕਰਨ ਦੇ ਬਰਾਬਰ ਆ, ਜਿਹੜਾ ਇਹ ਸਹਿਣ ਨਹੀਂ ਕੀਤਾ ਜਾ ਸਕਦਾ। ਅਤੇ ਨਾ ਹੀ ਦੇਸ਼ ਦੇ ਲੋਕ ਇਹ ਜਮਹੂਰੀ ਸਿਸਟਮ ਦੇ ਅੰਦਰ ਅਜਿਹੇ ਕਾਲੇ ਕਾਨੂੰਨਾਂ ਦੇ ਆਰਡੀਨੈਂਸਾਂ ਨੂੰ ਸਹਿਣ ਕਰਨਾ ਚਾਹੀਦਾ, ਔਰ ਲੋਕਾਂ ਨੂੰ ਇਸ ਗੱਲ ਦੇ ਉੱਤੇ ਲੋਕਾਂ ਨੂੰ ਵੀ ਇਨਸਾਫ ਹੋਵੇ। ਇਹ ਅਨਬੈਲੈਂਸਡ ਜਿਹੜਾ ਬਣਾਇਆ, ਜਿਹੜਾ ਬਰਾਬਰਤਾ ਦੇ ਆਧਾਰ 'ਤੇ ਇਹ ਆਰਡੀਨੈਂਸ ਨਹੀਂ ਹੈ। ਕਾਨੂੰਨ ਤਾਂ ਪਹਿਲੇ ਬੜੇ ਨੇ, ਉਹਨਾਂ ਕਾਨੂੰਨਾਂ ਦੀ ਠੀਕ ਪਾਲਣਾ ਹੋ ਜਾਵੇ, ਮਸ਼ੀਨਰੀ ਆ ਜਿਹੜੀ ਕਾਨੂੰਨ ਲਾਗੂ ਕਰਨ ਵਾਲੀ ਉਹ ਮਸ਼ੀਨਰੀ ਲਾਗੂ ਕਰ ਦੇਵੇ, ਤਾਂ ਆਹ ਸਮੱਸਿਆ ਜਿਹੜੀ ਆਰਡੀਨੈਂਸਾਂ ਵਗੈਰਾ ਲਿਆਉਣ ਦੀ ਜ਼ਰੂਰਤ ਨਹੀਂ ਹੈ। ਸਿਰਫ ਆਪਣੇ ਕਾਰਪੋਰੇਟ ਜਿਹੜੇ ਮਿੱਤਰ ਨੇ, ਵੱਡੇ ਹੋਸਪਿਟਲ ਪ੍ਰਾਈਵੇਟ ਅਦਾਰੇ ਆ, ਉਹਨਾਂ ਦੀ ਹੈਲਪ ਕਰਨ ਵਾਸਤੇ ਇਹ ਆਰਡੀਨੈਂਸ ਜਾਰੀ ਕੀਤਾ ਗਿਆ, ਮੇਰਾ ਇਹ ਮੰਨਣਾ ਹੈ। CPIM ਇਹ ਸਮਝਦੀ ਆ, ਸਟੇਟ ਕਮੇਟੀ ਦੇ
तरफ तो मैं कहना चाहुंदा भी इह जे आर्डीनेंस नूं जिहड़ा खत्म करना चाहिए जिहड़ा एक तरफा होवे, आम लोगों का जिहड़े मरीज ने उन्हां दे पक्ष की कोई गल ना होवे, तां पहले जिहड़े कानून ने उन्हां दे अंतर्गत कार्रवाई होनी चाहिए।